नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। राष्ट्रीय राजमार्ग पर चंडियाला गुरु के नजदीक एक ट्रैक्टर ट्राली और मोटरसाइकिल के बीच हुई भीषण टक्कर, एक की मौत एक गंभीर घायल। फिरोजपुर पुलिस ने लूटपाट करने वाले गिरोह के 11 सदस्यों को किया काबू। एक पिस्तौल, 12 मोटरसाइकिल, 2 एक्टिवा, 23 मोबाइल, तेजधार हथियार और 10,000 रुपयों की नकदी की बरामद। फिरोजपुर पुलिस ने 2 नशा तस्करों को किया काबू। 148 ग्राम हेरोइन की बरामद। और अब हलचल विस्तार से। अमृतसर दिल्ली मक्खू राजमार्ग पर चंडियाला गुरु के नजदीक एक ट्रैक्टर ट्राली और मोटरसाइकिल में भीषण टक्कर हो जाने का मामला सामने आया है। ये हादसा इतना भीषण था कि इस दौरान मोटरसाइकिल चालक की मौके पर ही मौत हो गई, जबकि एक व्यक्ति गंभीर रूप से घायल हो गया, जिसे नजदीकी अस्पताल में दाखिल करवाया गया है। तो वहीं घटना की सूचना मिलते ही पुलिस अधिकारी मौके पर पहुंचे। वहीं उन्होंने बताया कि मृतक व्यक्ति की पहचान शमशेर सिंह निवासी गांव सिंधवा जिला तरनतारन के रूप में हुई है, जबकि उसके 2 साथी जो कि गंभीर अवस्था में मानावाला अस्पताल में उन्हें दाखिल करवाया गया है। उन्होंने बताया कि ट्रैक्टर ट्राली चालक को काबू कर लिया गया है। फिलहाल मामले की बारीकी से जांच की जा रही है। जांच के बाद बनती कार्रवाई की जाएगी। जंडियाला गुरु से हलचल के लिए अश्विनी शर्मा की रिपोर्ट। नाम का लड़का जी अमृतसर वालों लंदन जा रहा है, ट्राली ओवरटेक कर लगे, ट्राली च वज गया जी, इसकी मौके पर मौत हो गई है। जो दूजा मुंडा उन्होंने फर्स्ट एड वास्ते माना हॉस्पिटल जरा उ दाखिल करवाया जी। ट्रैक्टर ट्राली वाला जरा पुलिस ने कोशिश करके उन्हें फड़ लिया जी। ठीक है जी, ये मुकदमा दर्ज करके अगली कार्रवाई जी अमृत लिया। ट्रैक्टर ट्राली वाला जी, बिल्कुल जी, बिल्कुल। ये पहचान हुई शमशेर सिंह वासी सिद्धवा बेट तनताल, वो माना वाले हॉस्पिटल उन्होंने फर्स्ट एड वास्ते भेजा जी। वो भी थोड़ी जी मत्थे पर उन्हें सट लगी, नहीं ठीक है जी, नॉर्मल है। असी मुकदमा दर्ज करांगे जी, इहदा मुकदमा दर्ज करके अगली कार्रवाई अमल लियावांगे। कई दिनों से फिरोजपुर में लूटपाट करने वाले गिरोह सरगर्म थी और लोगों में दहशत का माहौल था। कोई भी फिरोजपुर वासी अपने आप को सुरक्षित नहीं समझ रहा था। लूटपाट करने वाली लुटेरों ने फिरोजपुर पुलिस के नाक में दम कर रखा था, जिसके चलते फिरोजपुर पुलिस बहुत ही सतर्कता से कार्रवाई करती हुई इन लोगों की तलाश में थी, जिसके तहत फिरोजपुर पुलिस को उस समय भारी कामयाबी मिली जब पुलिस ने लूटपाट करने वाले गिरोह के 11 सदस्यों को काबू किया और इनके पास से 12 मोटरसाइकिल, 2 एक्टिवा, 3 तेजधार हथियार, 10,000 रुपयों की नकदी, 23 मोबाइल फोन, 1 पिस्टल, देसी कट्टा बरामद हुए हैं। तो वहीं SSP सौम्या मिश्रा ने प्रेस वार्ता पर बताया कि फिरोजपुर पुलिस द्वारा अलग अलग टीमें बनाई गई थी, जिसके चलते लूटपाट करने वाले गैंग की 11 सदस्यों को काबू करने में सफलता हासिल हुई है। वहीं उन्होंने बताया कि पकड़े गए सभी आरोपी फिरोजपुर के रहने वाले हैं। फिलहाल सभी आरोपियों पर मामला दर्ज कर आगे की पूछताछ की जा रही है, जिससे और भी खुलासे होने की संभावना है। फिरोजपुर से हलचल के लिए मनजीत सिंह की रिपोर्ट। जी, अज चोर फड़े जी, किन्ने चोर फड़े और की समान जो फड़े है जी? मैम, फिरोजपुर पुलिस को एक बड़ी सफलता मिली है। पिछले 10-15 दिन से असी बहुत सारे प्रिवेंटिव मेजर्स ले रहे थे और असी कोशिश कर रहे थे कि जेड़े गिरोह फिरोजपुर सिटी, फिरोजपुर सदर अते फिरोजपुर कैंट के विच ऑपरेट कर रहे थे, असी उन्हें टारगेट किया सीगा और उन्हें फंड का प्लान किया सीगा। तो ये विच पिछले 2 दिन के विचकार असी 5 गैंग फड़न से सफल होए ने। टोटल साढ़े 11 दोषी गिरफ्तार होए ने, 18 के उत्ते मुकदमे जोड़े है वो सॉल्व होए हैं। ये काफ़ी भारी मात्रा में साड़ी टीम जी CIA की टीम है, जी सदर फिरोजपुर, सिटी फिरोजपुर और स्पेशली कैंट फिरोजपुर की टीम ने काफ़ी भारी मात्रा में रिकवरी भी की है। टोटल 12 मोटरसाइकिल, 2 एक्टिवा रिकवर हुए हैं, 23 मोबाइल फोन रिकवर हुए हैं। इस तो अलावा जेड़े घर के विचकार दिन दहाड़े कुछ गैंग्स ने चोरी की सी, वो जेडे सोने के उन्होंने वो सीगे ज्वेलरी सी, 27,000 रुपए सके, वक् वक् अलग अलग जगह पर स्नैचिंग हुई सी, उन्होंने भी वो सारे कुछ रिकवर हुए हैं।
ਤੇ ਇਸ ਤੋਂ ਇਲਾਵਾ ਤਿੰਨ ਕਾਪੇ ਇੱਕ ਕਿਰਚ ਤੇ ਇੱਕ 에ਅਰ ਪਿਸਟਲ ਔਰ ਇੱਕ ਦੇਸੀ ਕੱਟਾ ਵੀ ਇਹਦੇ ਵਿੱਚ ਅਸੀਂ ਰਿਕਵਰ ਕਰਨ ਚ ਸਫਲ ਹੋਏ ਨੇ ਜਿਹੜਾ ਇਸ ਦੌਰਾਨ ਸਭ ਤੋਂ ਵੱਡਾ ਗੈਂਗ ਜਿਹੜਾ ਫੜਿਆ ਗਿਆ ਹੈ ਉਹ SHO ਕੈਂਟ ਵੱਲੋਂ ਤੇ ਡਿਪਟੀ SP ਸਿਟੀ ਦੀ ਟੀਮ ਵੱਲੋਂ ਬਹੁਤ ਵਧੀਆ ਕੰਮ ਕਰਕੇ ਉਹਨੂੰ ਫੜਿਆ ਗਿਆ ਹੈ ਉਹਦੇ ਵਿੱਚ ਟੋਟਲ 6 ਦੋਸ਼ੀ ਗ੍ਰਿਫਤਾਰ ਨੇ ਇਹ ਯੂਜੂਅਲੀ ਰਾਤ ਮੇ ਆਪਰੇਟ ਕਰਦੇ ਸੀਗੇ ਸਾਰੋ ਦੀ ਉਮਰ 20 ਤੇ 30 ਦੇ ਵਿਚਕਾਰ ਸੀਗੀ ਇਹ ਸਾਰੇ ਨਵੇਂ ਹੈਗੇ ਇਹ ਸਾਰੇ ਇਹਨਾਂ 'ਤੇ ਪੁਰਾਣੇ ਕੋਈ ਮੁਕੱਦਮਾ ਦਰਜ ਨਹੀਂ ਸਿਰਫ ਇੱਕ 'ਤੇ ਜੋ ਤਰੁਣ ਹੈਗਾ ਉਹਦੇ ਉੱਪਰ ਇੱਕ ਮੁਕੱਦਮਾ ਦਰਜ ਹੈ ਇਹ ਪੂਰੇ ਗੈਂਗ ਨੇ ਕੈਂਟ ਮੇ ਰਾਤ ਮੇ ਦਿਨ ਮੇ ਇਹ ਯੂਜੂਅਲੀ ਟਾਰਗੇਟ ਕਰਦੇ ਸੀਗੇ ਜਿਹੜੇ ਵਲਨਰੇਬਲ ਹੈਗੇ ਜਾਂ ਵਿਮੈਨ ਨੂੰ ਟਾਰਗੇਟ ਕਰਦੇ ਸੀਗੇ ਜਾਂ ਓਲਡ ਕੋਈ ਜਾਂ ਕੋਈ ਫੈਮਿਲੀ ਦੇ ਨਾਲ ਜਾ ਰਿਹਾ ਹੈ ਜਾਂ ਕੋਈ ਜਿਵੇਂ ਗਵਰਨਮੈਂਟ ਇੰਪਲੋਈਜ਼ ਜਿਹੜੇ ਰਾਤ ਨੂੰ ਅਕੇਲੇ ਲੌਟ ਰਹੇ ਹੁੰਦੇ ਰੇਲਵੇ ਇੰਪਲੋਈਜ਼ ਉਹਨੂੰ ਟਾਰਗੇਟ ਕਰਦੇ ਸੀਗੇ ਅਤੇ SHO ਕੈਂਟ ਨੇ ਬਹੁਤ ਵਧੀਆ ਕੰਮ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਹੈ ਕਿੱਥੋਂ ਰਹਿਣ ਵਾਲੇ ਸਾਰੇ ਇਹ ਸਾਰੇ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਇਹਦੇ ਵਿੱਚ ਇੱਕ ਜਿਹੜਾ ਗਿਰੋਹ ਹੈ ਉਹਨੂੰ ਜਿਹਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਕੈਂਟ ਦੇ ਵਿੱਚ ਉਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਪਰ ਉਹ ਆਪਰੇਟ ਪੂਰਾ ਇੰਟਰ ਡਿਸਟ੍ਰਿਕਟ ਕਰਦਾ ਸੀ ਅਤੇ ਉਹਦੇ ਵਿੱਚ ਸਾਨੂੰ 9 ਮੋਟਰਸਾਈਕਲ ਦੀ ਰਿਕਵਰੀ ਹੋਈ ਹੈ ਇਹ ਸਾਰੀ ਜ਼ਿਆਦਾਤਰ ਲੁਧਿਆਣਾ ਅਤੇ ਜਲੰਧਰ ਏਰੀਆ 'ਤੇ ਚੁਰਾਈ ਗਈ ਹੈ SSP ਫਿਰੋਜ਼ਪੁਰ ਸੋਮਿਆ ਮਿਸ਼ਰਾ ਕੀ ਅਗਵਾਈ ਮੇ ਨਸ਼ੇ ਕੇ ਖਿਲਾਫ ਚਲਾਈ ਗਈ ਮੁਹਿੰਮ ਕੇ ਤਹਿਤ ਅਲੱਗ ਅਲੱਗ ਟੀਮੋਂ ਕੋ ਗਠਨ ਕੀਆ ਗਿਆ ਹੈ ਜਿਸਕੇ ਚਲਤੇ ਥਾਣਾ ਘਲਖੁਰਦ ਕੀ ਟੀਮ ਨੇ ਗਾਂਵ ਸੋਡੀ ਨਗਰ ਮੇ ਦੋ ਲੋਗੋ ਕੋ 148 ਗ੍ਰਾਮ ਹੈਰੋਇਨ ਸਹਿਤ ਗ੍ਰਿਫਤਾਰ ਕਰਨੇ ਮੇ ਸਫਲਤਾ ਹਾਸਿਲ ਕੀ ਹੈ ਤੋ ਵਹੀਂ SPD ਰਣਧੀਰ ਕੁਮਾਰ ਨੇ ਬਤਾਇਆ ਕਿ ਥਾਣਾ ਘਲਖੁਰਦ ਕੀ SHO ਗੁਰਪ੍ਰੀਤ ਸਿੰਘ ਨੇ ਲਵਪ੍ਰੀਤ ਔਰ ਰਵੀ ਨਾਮਕ ਦੋ ਵਿਅਕਤੀਓਂ ਕੋ 148 ਗ੍ਰਾਮ ਹੈਰੋਇਨ ਕੇ ਸਾਥ ਕਾਬੂ ਕਰਨੇ ਮੇ ਸਫਲਤਾ ਹਾਸਿਲ ਕੀ ਹੈ ਵਹੀਂ ਉਨ੍ਹਾਂ ਬਤਾਇਆ ਕਿ ਇਨ ਪਰ ਪਹਿਲੇ ਵੀ ਮੁਕੱਦਮੇ ਦਰਜ ਹੋਏ ਇਨ ਦੋਨੋਂ ਕੋ ਰਿਮਾਂਡ ਪਰ ਲੇਕਰ ਪੁੱਛਤਾਛ ਕੀ ਜਾਏਗੀ ਕਿ ਇਹ ਕਹਾਂ ਸੇ ਨਸ਼ਾ ਲੇਕਰ ਆਤੇ ਥੇ ਔਰ ਕਹਾਂ ਪਰ ਬੇਚਨੇ ਜਾ ਰਹੀ ਥੀ ਉਨ੍ਹਾਂ ਨੇ ਬਤਾਇਆ ਕਿ ਪੁੱਛਤਾਛ ਕੇ ਦੌਰਾਨ ਅਭੀ ਕਈ ਔਰ ਅਹਿਮ ਖੁਲਾਸੇ ਹੋਣੇ ਕੀ ਸੰਭਾਵਨਾ ਹੈ ਫਿਰੋਜ਼ਪੁਰ ਸੇ ਹਲਚਲ ਕੇ ਲਈ ਮਨਜੀਤ ਸਿੰਘ ਕੀ ਰਿਪੋਰਟ ਪੰਜੋ SSP ਫਿਰੋਜ਼ਪੁਰ ਸੋਮਿਆ ਮਿਸਰਾ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਇੱਕ ਜੰਗ ਚੜੀ ਹੋਈ ਹੈ ਉਸ ਵਿੱਚ ਅੱਡ ਟੀਮਾਂ ਦਾ ਗਠਨ ਕੀਤਾ ਗਿਆ ਸੀ DSP DC ਬਲਕਾਰ ਜੀ ਅਤੇ DSP ਦਿਹਾਤੀ ਸ਼੍ਰੀ ਰਜੇਸ਼ ਜੀ ਦੀ ਰਹਿਨੁਮਾਈ ਹੇਠ ਥਾਣਾ ਕਲਖੁਰਦ ਮੁਖੀ ਗੁਰਪ੍ਰੀਤ ਜੀ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦ ਸੋਢੀ ਨਗਰ ਦੇ ਇਲਾਕੇ ਵਿੱਚ ਦੋ ਆਰੋਪੀ ਜਿਨ੍ਹਾਂ ਦਾ ਨਾਮ ਹੈਗਾ ਲਵਪ੍ਰੀਤ ਅਤੇ ਰਵੀ ਉਹ ਦੋਵਾਂ ਦੀ ਗ੍ਰਿਫਤਾਰੀ ਹੋਈ ਨਾਲ 148 ਗ੍ਰਾਮ ਚਿੱਟੇ ਦੀ ਬਰਾਮਦਗੀ ਹੋਈ ਲਵਪ੍ਰੀਤ ਤੋਂ ਪਹਿਲਾਂ ਵੀ ਇੱਕ 314 ਪਰਚਾ ਹੈਗਾ ਅਤੇ ਰਵੀ ਤੋਂ ਪਹਿਲਾਂ ਵੀ ਇੱਕ ਨਸ਼ੇ ਦਾ ਪਰਚਾ ਚਿੱਟੇ ਦਾ ਪਰਚਾ ਹੈ ਅਤੇ ਹੁਣ ਤਫਤੀਸ਼ ਕੀਤੀ ਜਾ ਰਹੀ ਹੈ ਕਿ ਇਹ ਕਿੱਥੋਂ ਸਮਾਨ ਲੈ ਕੇ ਆਉਂਦੇ ਸੀ ਅਤੇ ਕਿਹਨੂੰ ਵੇਚਣੇ ਜਾਂਦਾ ਸੀ ਨਾਲ ਆਹ ਵੀ ਵੈਰੀਫਾਈ ਕੀਤਾ ਜਾ ਰਿਹਾ ਹੈ ਕਿ ਇਹਨੇ ਕੋਈ ਨਸ਼ਾ ਵੇਚ ਕੇ ਕੋਈ ਪ੍ਰੋਪਰਟੀ ਤੋਂ ਨਹੀਂ ਬਣਾਈ ਜੇ ਬਣਾਈ ਹੈ ਉਹਨੂੰ ਵੀ ਸੀਜ਼ ਕੀਤਾ ਜਾਊਗਾ ਧੰਨਵਾਦ ਜੀ ਅੰਮ੍ਰਿਤਸਰ ਦਿਹਾਤ ਪੁਲਿਸ ਨੇ ਕਾਰੋਬਾਰੀਓਂ ਕੋ ਧਮਕਾ ਕਰ ਫਿਰੌਤੀ ਮੰਗਣੇ ਵਾਲੇ ਗੈਂਗ ਕਾ ਪਰਦਾਫਾਸ਼ ਕਰਨੇ ਮੇ ਸਫਲਤਾ ਹਾਸਿਲ ਕੀ ਹੈ ਜਿਸਕੇ ਚਲਤੇ ਝੰਡਿਆਲਾ ਗੁਰੂ ਪੁਲਿਸ ਨੇ ਇੱਕ ਕਥਿਤ ਆਰੋਪੀ ਕੋ ਗ੍ਰਿਫਤਾਰ ਕੀਆ ਹੈ ਇਸ ਸੰਬੰਧ ਮੇ ਜਾਣਕਾਰੀ ਦਿੱਤੇ ਹੋਏ ਵਰਿਸ਼ਠ ਪੁਲਿਸ ਅਧਿਕਾਰੀ ਨੇ ਬਤਾਇਆ ਕਿ ਇਹ ਗੈਂਗ ਵਿਦੇਸ਼ੀ ਨੰਬਰੋਂ ਸੇ ਕਾਰੋਬਾਰੀਓਂ ਕੋ ਧਮਕੀਆਂ ਦੇਤੇ ਥੇ ਔਰ ਵਟਸਐਪ ਕਾਲ ਕੇ ਮਾਧਿਅਮ ਸੇ ਫਿਰੌਤੀ ਕੀ ਮੰਗ ਕੀ ਚਾਹਤੀ ਥੀ ਫਿਰੌਤੀ ਕੀ ਰਕਮ ਅਦਾ ਨਾ ਕਰਨੇ ਪਰ ਕਾਰੋਬਾਰੀ ਕੇ ਘਰ ਪਰ ਫਾਇਰਿੰਗ ਕਰਵਾਤੇ ਥੇ ਵਹੀਂ ਉਨ੍ਹਾਂ ਨੇ ਬਤਾਇਆ ਕਿ ਪਕੜੇ ਗਏ ਆਰੋਪੀ ਕੇ ਪਾਸ ਸੇ ਇੱਕ ਪਿਸਤੌਲ ਵੀ ਬਰਾਮਦ ਕੀ ਗਈ ਹੈ ਫਿਲਹਾਲ ਆਰੋਪੀ ਪਰ ਮਾਮਲਾ ਦਰਜ ਕਰ ਅੱਗੇ ਕੀ ਪੁੱਛਤਾਛ ਕੀ ਜਾ ਰਹੀ ਹੈ ਜਿਸ ਸੇ ਔਰ ਵੀ ਖੁਲਾਸੇ ਹੋਣੇ ਕੀ ਸੰਭਾਵਨਾ ਹੈ ਜੰਡਿਆਲਾ ਗੁਰੂ ਸੇ ਹਲਚਲ ਕੇ ਲਈ ਅਸ਼ਵਨੀ ਸ਼ਰਮਾ ਕੀ ਰਿਪੋਰਟ ਇਹਦੇ ਵਿੱਚ ਅੱਜ ਤੁਹਾਨੂੰ ਅਸੀਂ ਇਸ ਕਰਕੇ ਇਨਵਾਈਟ ਕੀਤਾ ਜਿਹੜਾ ਸ਼ਹਿਰ ਦੇ ਵਿੱਚ ਜੰਡਿਆਲਾ ਕਸਬੇ ਦੇ ਵਿੱਚ ਫਰੌਤੀਆਂ ਦਾ ਦੌਰ ਚੱਲ ਰਿਹਾ ਸੀ ਉਹ ਕਾਫੀ ਲੋਕਾਂ ਦੇ ਵਿੱਚ ਇਹਦਾ ਸਹਿਮ ਸੀਗਾ ਅਤੇ ਸਾਡੀ ਟੀਮ ਨੇ SHO ਮੁਖਤਿਆਰ ਸਿੰਘ ASI ਰਾਜਵੀਰ ਸਿੰਘ ਅਤੇ SSP ਸਾਹਿਬ ਸਰਦਾਰ ਸਤਿੰਦਰ ਸਿੰਘ IPS ਜੀ ਦੀ ਰਹਿਨਮਾਈ ਹੇਠ ਅਸੀਂ ਉਸੇ ਦਿਨ ਦੀਆਂ ਟੀਮਾਂ ਬਣਾਈਆਂ ਸੀ ਸਾਰੀਆਂ ਵੱਖ ਵੱਖ ਸਾਰੇ ਜ਼ਿਲ੍ਹੇ ਦੇ SHO ਇਹਦੇ ਵਿੱਚ ਲੱਗੇ ਹੋਏ ਸੀ ਅਤੇ ਉਹ ਚਲੋ ਸਾਡੀ ਇਹਦੇ ਵਿੱਚ ਕਾਮਯਾਬੀ SHO ਸਾਹਿਬ ਅਤੇ ਰਾਜਵੀਰ ਨੂੰ ਮਿਲੀ ਹੈ ਇਹਨਾਂ ਨੇ ਬੜੀ ਮਿਹਨਤ ਕਰਕੇ ਇਸ ਕੇਸ ਨੂੰ ਟਰੇਸ ਕੀਤਾ ਸਾਡੇ ਇੱਥੇ 3-4 ਵਾਰ ਦਾ ਤਾਂ ਫਰੌਤੀ ਦੀਆਂ ਹੋਈਆਂ ਸੀ ਉਹ ਕਾਰੋਬਾਰੀ ਜਿਹੜੇ ਆ ਉਹਨਾਂ ਨੂੰ ਬਾਹਰੋਂ USA ਦੇ ਨੰਬਰ ਤੋਂ ਉੱਧਰੋਂ ਕਾਲਾਂ ਆਉਂਦੀਆਂ ਸੀ ਅਤੇ ਧਮਕੀਆਂ ਦਿੱਤੀਆਂ ਗਈਆਂ ਪਹਿਲਾਂ ਫਿਰ ਉਹਨਾਂ ਦੇ ਘਰਾਂ ਦੇ ਉੱਤੇ ਫਾਇਰਿੰਗ ਕੀਤੀ ਗਈ ਅਤੇ ਅੱਜ ਸਾਡੇ ਜਿਹੜਾ ਹੈਗਾ ਅਸੀਂ ਇੱਕ ਬੰਦਾ ਜਿਹੜਾ ਉਹਨੂੰ ਅਸੀਂ ਅਰੈਸਟ ਕਰ ਲਿਆ ਮੁੱਢਲੀ ਤਫਤੀਸ਼ ਇਹੀ ਆ ਵੀ ਇਹ ਜਿਹੜੇ ਬਾਹਰ ਬੈਠੇ ਆ ਆਪਣੇ ਸਰਵਣ ਸਿੰਘ ਭੋਲਾ ਇਹ ਹਵੇਲੀਆਂ ਦਾ ਆ ਅਤੇ ਇੱਕ ਮਨ ਆ ਇਹ ਦੋਨੇ USA ਆ ਜੋ ਇਹਨਾਂ ਦੇ ਦੱਸਣ ਮੁਤਾਬਕ ਹੈਗਾ ਇਹ ਬੰਦੇ ਓਪਰੇਟ ਕਰਦੇ ਇਹਨਾਂ ਤੋਂ ਅੱਗੇ ਉੱਥੇ ਹੋਰ ਬੰਦੇ ਵੀ ਹੈਗੇ ਆ ਜਿਹੜੇ ਮੇਨ ਕਿੰਗ ਪਿੰਨ ਹੈਗੇ ਇਹਨਾਂ ਦੇ ਉਹਨਾਂ ਦੇ ਨਾਲ ਰਲ ਕੇ ਬਾਹਰੋਂ ਇਹ ਧਮਕੀਆਂ ਦਵਾਉਂਦੇ ਆ ਅਤੇ ਕੁਛ ਬੰਦੇ ਜਿਹੜੇ ਅਸੀਂ 3-4 ਹੋਰ ਨਾਮਜ਼ਦ ਕੇ ਕਿਸੇ ਦਾ ਕੰਮ ਰੈਕੀ ਕਰਨਾ ਕਿਸੇ ਦਾ ਉਹਨਾਂ ਨੂੰ ਘਰ ਦਿਖਾ ਕੇ ਅਤੇ ਉਹਨਾਂ ਨੂੰ ਗਾਈਡ ਕਰਨਾ ਵੀ ਇਸ ਰਸਤੇ 'ਤੇ ਜਾਣਾ
ਇਹਦੇ ਵਿੱਚ ਅਸੀਂ ਟੋਟਲ 6 ਬੰਦੇ ਅਜੇ ਨਾਮਜ਼ਦ ਕੀਤੇ ਆ ਜਿਹੜੇ ਇਸ ਮੁਕੱਦਮੇ ਅੰਦਰ ਫੜੇ। ਇੱਕ ਬੰਦਾ ਫੜਿਆ ਗਿਆ ਅਮਰਦੀਪ ਸਿੰਘ ਨਾਂ ਦਾ, ਮਿਹਰਬਾਨਪੁਰਾ ਆ ਪਿੰਡ ਟੋਲ ਦੇ ਲਾਗੇ ਹੀ ਆ, ਇਹ ਇੱਥੋਂ ਦਾ ਮੁੰਡਾ। ਹਾਂਜੀ, ਇੱਕ ਪਿਸਟਲ 30 ਬੋਰ ਦਾ ਅਤੇ 5 ਰੌਂਦ ਮਿਲੇ ਆ ਸਾਨੂੰ। ਪਹਿਲਾਂ ਇਹਨਾਂ ਦੇ ਉੱਤੇ ਕਾਫੀ ਪਰਚੇ ਹੈਗੇ ਆ, 307 ਦੇ ਅਕਸਾਈ ਦਾ ਕੰਮ ਕਰਦੇ ਰਹੇ ਇਹ ਡਰੱਗਸ ਦਾ, ਉਹ ਇਹਨਾਂ 'ਤੇ ਪਰਚੇ ਦਰਜ ਆ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਅਜੇ ਤਾਂ ਸਾਡੀ ਮੁੱਢਲੀ ਤਫਤੀਸ਼ ਚੱਲੀ ਆ, ਇੱਕ ਬੰਦਾ ਰਾਊਂਡਅਪ ਕੀਤਾ, ਕਾਫੀ ਗੱਲਾਂ ਉਹ ਦੱਸ ਰਿਹਾ ਅਤੇ ਹੁਣ ਅਸੀਂ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅਗਲੀ ਤਫਤੀਸ਼ ਲਿਆਵਾਂਗੇ। ਮੁੱਖ ਦੋਸ਼ੀ ਇਹ ਫਾਇਰਿੰਗ ਕਰਨ ਵਾਲਾ, ਜਿਹੜੇ ਦੋ ਬੰਦੇ ਫਾਇਰਿੰਗ ਕਰਨ ਵਾਲੇ ਸੀ, ਅਸੀਂ ਇਹਨਾਂ ਨੂੰ ਇੱਕ ਤਾਂ ਰਾਊਂਡਅਪ ਹੋ ਗਿਆ, ਦੂਜਾ ਸਾਨੂੰ ਘਰ ਨਹੀਂ ਮਿਲਿਆ, ਉਹ ਵੀ ਜਲਦੀ ਤੋਂ ਜਲਦੀ ਮਿਲ ਜਾਊਗਾ। ਇਹਦਾ ਨਾਂ ਅਮਰਦੀਪ ਸਿੰਘ ਆ। ਇਹਨਾਂ ਨੂੰ 10-10 ਹਜ਼ਾਰ ਰੁਪਈਆ ਇੱਕ ਵਾਰ ਦਾ ਅਤੇ ਜਦੋਂ ਇੱਕ ਘਰ ਦੇ ਉੱਤੇ ਫਾਇਰਿੰਗ ਕਰਨ ਦਾ ਦਿੰਦੇ। ਹੁਣ ਇਹਦੇ ਵਿੱਚ ਇਹਨੇ ਮੰਨਿਆ ਵੀ ਸਾਨੂੰ 20 ਹਜ਼ਾਰ ਰੁਪਈਆ ਮਿਲਿਆ ਇਸ ਦੋ ਜਗ੍ਹਾ 'ਤੇ ਫਾਇਰਿੰਗ ਕਰਨ ਦਾ। ਨਹੀਂ, ਉਹ ਇਹਨਾਂ ਦਾ ਨਹੀਂ ਅਜੇ, ਉਹ ਅਸੀਂ ਤਫਤੀਸ਼ ਕਰ ਰਹੇ ਹਾਂ। ਉਹ ਇਹ ਤਾਂ ਸਿਰਫ ਫਾਇਰਿੰਗ ਕਰਨ ਵਾਲੇ ਆ ਅਤੇ ਇਹਨਾਂ ਨੂੰ 10 ਹਜ਼ਾਰ ਇੱਕ ਜਗ੍ਹਾ 'ਤੇ ਫਾਇਰਿੰਗ ਕਰਨ ਦਾ ਦਿੰਦੇ ਆ। ਹੁਣ ਇਹਨਾਂ ਦੋ ਵੈਪਨ ਕਿੱਥੋਂ ਆਏ ਆ ਉਹ ਸਾਰਾ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਆ, ਇਹਨਾਂ ਨੂੰ ਬੰਦੇ ਕੌਣ ਦੇ ਕੇ ਗਏ ਆ, ਕਿੱਥੋਂ ਆਇਆ, ਉਹ ਸਾਰਾ ਅਸੀਂ ਚੈੱਕ ਕਰ ਰਹੇ ਹਾਂ। ਬਿਲਕੁਲ ਬਿਲਕੁਲ ਜੀ ਬਿਲਕੁਲ, ਇਹਦੀਆਂ ਤਾਰਾਂ ਬਹੁਤ ਦੂਰ ਤੱਕ ਜੁੜੀਆਂ, ਬਿਲਕੁਲ ਪ੍ਰੋਪਰ ਇਨਵੈਸਟੀਗੇਸ਼ਨ ਕਰਾਂਗੇ। ਇਹਦੇ 'ਚ ਹੋਰ ਵੀ ਸਾਡੇ ਕੋਲ ਬਹੁਤ ਬੰਦੇ ਆਉਣ ਦੇ ਚਾਂਸ ਹੈਗੇ। ਨਹੀਂ, ਇਹ ਅਸੀਂ ਹਿਊਮਨ ਇੰਟੈਲੀਜੈਂਸ ਦੇ ਨਾਲ ਹੀ ਅਸੀਂ ਕੀਤਾ ਇਹਦੇ ਵਿੱਚ, ਜਿਹੜੀਆਂ ਲੋਕਾਂ ਨੂੰ ਗਾਈਡ ਕਰਕੇ ਜਿਹੜੀ ਪਬਲਿਕਲੀ ਸਾਨੂੰ ਇਨਫੋਰਮੇਸ਼ਨ ਮਿਲੀ ਆ ਉਹਦੇ ਹਿਸਾਬ ਦੇ ਨਾਲ ਅਸੀਂ ਇਹ ਸਾਰਾ ਟਰੇਸ ਕੀਤਾ। ਮਾਮਲੇ ਪਹਿਲੇ ਦਰਜ ਆ ਜੀ, ਪਰਚੇ ਪਹਿਲਾਂ ਹੀ ਦਰਜ ਆ ਆਲਰੇਡੀ। ਫਿਰੋਜ਼ਪੁਰ ਮੇਂ ਚੋਰੀਓਂ ਕਾ ਸਿਲਸਿਲਾ ਲਗਾਤਾਰ ਜਾਰੀ ਹੈ। ਆਏ ਦਿਨ ਚੋਰ ਲੋਗੋਂ ਕੋ ਆਪਣਾ ਨਿਸ਼ਾਨਾ ਬਣਾ ਰਹੇ ਹੈ ਔਰ ਪੁਲਿਸ ਸੁਰੱਖਿਆ ਕਾ ਦਾਵਾ ਕਰਤੇ ਨਹੀਂ ਥੱਕ ਰਹੀ। ਅਬ ਸਥਿਤੀ ਇਹ ਹੋ ਗਈ ਹੈ ਕਿ ਚੋਰ ਛੋਟੇ ਦੁਕਾਨਦਾਰੋਂ ਕੋ ਵੀ ਨਹੀਂ ਬਖਸ਼ ਰਹੇ। ਇਸੀ ਕੇ ਚਲਤੇ ਅਬ ਚੋਰੋਂ ਨੇ ਗਰੀਬ ਚਾਏ ਵੇਚਣੇ ਵਾਲਿਓਂ ਕੋ ਨਿਸ਼ਾਨਾ ਬਣਾਇਆ ਹੈ। ਤਾਜ਼ਾ ਮਾਮਲਾ ਫਿਰੋਜ਼ਪੁਰ ਕੀ ਬਿੱਲਾ ਹਲਵਾਈ ਚੌਂਕ ਕਾ ਹੈ, ਜਹਾਂ ਇੱਕ ਗਰੀਬ ਚਾਏ ਵੇਚਣੇ ਵਾਲੇ ਕੀ ਮੋਟਰਸਾਈਕਲ ਲੈ ਕਰ ਚੋਰ ਫਰਾਰ ਹੋ ਗਏ। ਤੋ ਵਹੀਂ ਚੋਰੀ ਕੀ ਇਹ ਪੂਰੀ ਵਾਰਦਾਤ ਸੀਸੀਟੀਵੀ ਕੈਮਰੇ ਮੇਂ ਕੈਦ ਹੋ ਗਈ। ਵਹੀਂ ਪੀੜਿਤ ਜਤਿੰਦਰ ਕੁਮਾਰ ਨੇ ਇਸ ਘਟਨਾ ਕੀ ਜਾਣਕਾਰੀ ਦੇਤੇ ਹੋਏ ਬਤਾਇਆ ਕਿ ਵੇ ਚਾਏ ਕੀ ਛੋਟੀ ਸੀ ਦੁਕਾਨ ਚਲਾਤਾ ਹੈ ਔਰ ਉਸਨੇ ਰੁਪਏ ਜੋੜ ਕਰ ਮੋਟਰਸਾਈਕਲ ਲੀ ਥੀ, ਲੇਕਿਨ ਦੋ ਚੋਰ ਆਏ ਔਰ ਉਸਕੀ ਮੋਟਰਸਾਈਕਲ ਚੁਰਾ ਕਰ ਫਰਾਰ ਹੋ ਗਏ। ਵਹੀਂ ਪੀੜਿਤ ਨੇ ਮਾਂਗ ਕੀ ਕਿ ਚੋਰੋਂ ਕੋ ਜਲਦ ਸੇ ਜਲਦ ਪਕੜਾ ਜਾਏ ਔਰ ਉਚਿਤ ਕਾਰਵਾਈ ਕੀ ਜਾਏ। ਜਤਿੰਦਰ ਕੁਮਾਰ ਜੀ, ਮੋਟਰਸਾਈਕਲ ਗਲੀ ਦੇ ਬਾਹਰ ਖੜਾ ਸੀਗਾ, ਦੋ ਵਿਅਕਤੀ ਆਏ ਆ, ਚਾਬੀ ਲਾ ਕੇ ਮੋਟਰਸਾਈਕਲ ਲੈ ਗਏ ਆ। ਥਾਣੇ ਰਿਪੋਰਟ ਕੀਤੀ ਆ, ਕਹਿੰਦੇ ਜੀ ਲੱਭ ਦਿਆਂਗੇ, ਤੇ ਕੈਮਰੇ 'ਚ ਫੋਟੋ ਆਈ ਆ ਤੇ ਮੁੰਡੇ ਬਾਗ ਵਾਲੀ ਬਸਤੀ ਦੇ ਲੱਗਦੇ ਪਏ ਆ। ਤੇ ਪੁਲਿਸ ਨੂੰ ਦੁਬਾਰਾ ਫੋਨ ਕੀਤਾ, ਕਹਿੰਦੇ ਸਾਨੂੰ ਤੰਗ ਨਾ ਕਰੋ, ਵੀ ਤੁਹਾਡੀ ਰਿਪੋਰਟ ਲਿਖ ਲਿੱਤੀ ਆ ਤੇ ਇਨਕੁਆਇਰੀ ਹੋ ਜਾਏਗੀ। ਤੇ ਉਸ ਤੋਂ ਬਾਅਦ ਮੇਰੇ 3-4 ਸੱਜਣ ਸੀਗੇ, ਉਹਨਾਂ ਨੂੰ ਫੋਨ ਮਾਰਿਆ, ਕਹਿੰਦੇ ਵੀ ਕੋਈ ਨਹੀਂ ਪਤਾ ਕਰ ਲੈਂਦੇ ਹਾਂ, ਅਸੀਂ ਉੱਧਰ ਛਾਣਬੀਣ ਕਰਦੇ ਹਾਂ। ਉਹਦੇ ਕਰਕੇ ਬਹੁਤ ਪਰੇਸ਼ਾਨੀ ਆ, ਦੁਕਾਨ ਮੇਰੀ ਬੰਦ ਹੋਈ ਪਈ ਆ, ਮੈਂ ਭੱਜਿਆ ਫਿਰਦਾ। ਚਾਹ ਦਾ ਕੰਮ ਕਰਦਾ ਜੀ, ਰੁਪਈਆ ਜੋੜ ਕੇ ਮੋਟਰਸਾਈਕਲ ਲਿੱਤਾ ਸੀਗਾ ਜਿਹੜਾ ਸਾਡਾ ਚੱਕਿਆ ਗਿਆ, ਡਿਸਕਵਰ ਸੀ ਜੀ। ਹਾਂਜੀ, ਘਰ ਦੇ ਬਾਹਰੋਂ ਜੀ 3:20 ਤੇ ਲੈ ਗਏ ਆ, 4 ਵਜੇ ਅਸੀਂ ਉੱਠੇ ਆ, ਬਾਹਰ ਨਿਕਲੇ ਤੇ ਮੋਟਰਸਾਈਕਲ ਗਾਇਬ ਹੋ ਗਿਆ। ਦੋ ਜਾਣੇ ਸੀਗੇ, ਇੱਕ ਗਲੀ ਦੇ ਬਾਹਰ ਖਲੋ ਗਏ, ਕੰਦਰ ਵੜਿਆ ਤੇ ਚਾਬੀ ਲਾ ਕੇ ਬਾਹਰ ਨਿਕਲਿਆ। ਮੰਗ ਇਹ ਕਰਦੇ ਜੀ ਵੀ ਸਰਕਾਰ ਵੱਲੋਂ ਸਾਡਾ ਮੋਟਰਸਾਈਕਲ ਮਿਲ ਜਾਵੇ, ਹੋਰ ਸਾਨੂੰ ਕੁਛ ਨਹੀਂ ਚਾਹੀਦਾ ਜੀ। ਇਹ ਬਹੁਤ ਹੋ ਰਹੀਆਂ ਜੀ, ਇਸ ਏਰੀਏ ਦੇ ਵਿੱਚੋਂ ਘੱਟੋ ਘੱਟ 10-12 ਮੋਟਰਸਾਈਕਲ ਐਕਟਿਵਾ 'ਚ ਕੀ ਚੁੱਕੀਆਂ, ਕਦੀ ਪਰਸ ਖੋ ਕੇ ਲੈ ਜਾਂਦੇ, ਕਦੀ ਕੁਛ ਕਰਦੇ ਆ, ਹੱਥੋਂ 'ਚ ਛੱਤ ਮਾਰਦੇ ਆ, ਦੁਕਾਨਦਾਰ ਅੰਦਰ ਹੁੰਦੇ ਡੱਬੇ ਚੱਕ ਕੇ ਘਿਓ ਦੇ ਭੱਜ ਜਾਂਦੇ ਆ, ਰਾਤ ਨੂੰ ਤਾਲੇ ਟੁੱਟਦੇ ਆ, ਚੌਂਕੀਦਾਰਾਂ ਨੂੰ ਮਾਰ ਵੱਜਦੀ ਆ। ਇਹਨਾਂ ਦੇ ਰੋਕ ਲੱਗਣੀ ਚਾਹੀਦੀ, ਸਰਕਾਰ ਨੂੰ ਚਾਹੀਦੀ ਪਾਬੰਦੀ ਲਾਣੀ ਚਾਹੀਦੀ ਆ। ਹਾਂਜੀ, ਮੋਟਰਸਾਈਕਲ ਬੂਹੇ ਲਾਗੇ ਲੱਗਾ ਸੀਗਾ ਤੇ ਅਸੀਂ ਅੰਦਰ ਉੱਪਰ ਸੀ ਕਮਰੇ 'ਚ, ਤੇ ਥੱਲਿਓਂ ਪਤਾ ਨਹੀਂ ਲੱਗਾ ਕਿਹੜੇ ਟਾਈਮ ਆਏ ਨੇ, ਕਦੋਂ ਲੈ ਗਏ ਨੇ ਚੱਕ ਕੇ, ਤਾਂ ਅਸੀਂ ਬੱਚੇ ਨੂੰ ਛੱਡਣ ਜਾਣੇ ਟਿਊਸ਼ਨ ਤੇ, ਸਾਨੂੰ ਉਦੋਂ ਪਤਾ ਲੱਗਾ।
ਉਦੋਂ ਸਾਨੂੰ ਪਤਾ ਲੱਗਾ, ਫਿਰ ਅਸੀਂ ਤਾਂ ਭਾਜੀ ਕੋਲ ਗਏ, ਅਸੀਂ ਉੱਥੋਂ ਕੈਮਰੇ ਖਲਾਏ, ਉਹਦੇ 'ਚ ਪਤਾ ਲੱਗਾ ਵੀ ਕੋਈ ਚੱਕ ਕੇ ਲੈ ਗਿਆ ਸਾਡਾ ਮੋਟਰਸਾਈਕਲ। ਦੋ ਜਣੇ ਸੀ ਪੈਦਲ ਹੀ ਆਏ ਨੇ, ਤੇ ਇੱਕ ਪੈਦਲ ਆਏ ਨੇ, ਪਹਿਲਾਂ ਗੇੜਾ ਲਾ ਕੇ ਗਏ ਨੇ, ਦੁਬਾਰਾ ਫੇਰ ਆਏ ਨੇ, ਗਲੀ 'ਚ ਆਏ ਨੇ, ਇੱਕ ਜਣਾ ਸਟਾਰਟ ਕਰਕੇ ਲਿਆ, ਦੂਜਾ ਮੋੜ 'ਤੇ ਖੜਾ ਸੀ ਤੇ ਚੱਲਦੇ ਮੋਟਰਸਾਈਕਲ 'ਤੇ ਬਹਿ ਗਿਆ। ਹਾਂਜੀ, ਲਗਾਤਾਰ ਬਹੁਤ ਵਾਰਦਾਤ ਹੁੰਦੀ ਹੈ ਜੀ ਇਸ ਸ਼ਹਿਰ ਦੇ ਵਿੱਚ ਫਿਰੋਜ਼ਪੁਰ 'ਚ, ਤੇ ਇੱਥੇ ਕੋਈ ਦਿੱਕਤ ਬਹੁਤ ਹੁੰਦੀ ਹੈ ਆਉਂਦੇ ਜਾਂਦਿਆਂ ਦੇ ਕੋਲ, ਮੋਬਾਈਲ ਖੋ ਕੇ ਲੈ ਕੇ ਆਉਂਦੇ ਜਾਂ ਮੋਟਰਸਾਈਕਲ ਲੈ ਕੇ ਖੋ ਕੇ, ਤੇ ਕੋਈ ਇੱਥੇ ਦੇਖਭਾਲ ਨਹੀਂ ਕਰਦਾ, ਤੇ ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਸਾਡਾ ਮੋਟਰਸਾਈਕਲ ਸਾਡਾ ਦਵਾਇਆ ਜਾਵੇ। ਹਾਂਜੀ, ਭਗਵਾਨ ਮਹਾਵੀਰ ਆਰਾਧਨਾ ਕੇਂਦਰ 343 ਨਿਊ ਜਵਾਹਰ ਨਗਰ ਜਲੰਧਰ ਮੇਂ ਜੈਨ ਸਮਾਜ ਕੇ ਵਰਤਮਾਨ ਗੱਛਾਧੀਪਤੀ ਪਰਮ ਪੂਜ ਸ਼ਾਂਤੀਦੂਤ ਆਚਾਰੇ ਭਗਵੰਤ ਸ਼੍ਰੀਮਦ ਵਿਜੇ ਨਿਤਿਆਨੰਦ ਸੁਰੀਸ਼ਵਰ ਜੀ ਮਹਾਰਾਜ ਸਾਹਿਬ ਕਾ 67ਵਾਂ ਜਨਮ ਦਿਵਸ 67 ਘੀ ਕੇ ਦੀਪਕ ਪ੍ਰਜਵਲਿਤ ਕਰ ਅਨੁਕੰਪਾ ਦਿਵਸ ਕੇ ਰੂਪ ਮੇਂ ਬੜੇ ਹਰਸ਼ੋ ਉਲਾਸ ਕੇ ਸਾਥ ਮਨਾਇਆ ਗਿਆ। ਇਸ ਸ਼ੁਭ ਅਵਸਰ ਪਰ ਉਨਕੇ ਅਨੁਯਾਇਓਂ ਨੇ ਉਨਕੀ ਮਹਿਮਾ ਕਾ ਗੁਣਗਾਨ ਕੀਆ ਔਰ ਉਨ੍ਹੇ ਸ਼ੁਭ ਕਾਮਨਾਏ ਵੀ ਦੀ। ਤੋ ਵਹੀਂ ਜਨਮ ਦਿਵਸ ਸਭਾ ਮੇਂ ਇੱਕ ਵਿਸ਼ੇਸ਼ ਪ੍ਰਤੀਯੋਗਿਤਾ ਆਯੋਜਿਤ ਕੀ ਗਈ, ਜਿਸ ਮੇਂ ਗੁਰੂ ਦੇਵ ਕੇ ਚਿੱਤਰ ਕੇ ਸਾਥ ਘੜੀਓਂ ਕੀ ਸਜਾਵਟ ਕੀ ਗਈ। ਇਸ ਪ੍ਰਤੀਯੋਗਿਤਾ ਮੇਂ ਭਾਗ ਲੈਣ ਵਾਲੇ ਪ੍ਰਤੀਯੋਗੀਓਂ ਨੇ ਆਪਣੀ ਕਲਾ ਔਰ ਸਿਰਜਨਸ਼ੀਲਤਾ ਕਾ ਪ੍ਰਦਰਸ਼ਨ ਕੀਆ ਔਰ ਗੁਰੂ ਦੇਵ ਕੇ ਪ੍ਰਤੀ ਆਪਣੀ ਸ਼ਰਧਾ ਵਿਅਕਤ ਕੀ। ਤੋ ਵਹੀਂ ਪ੍ਰਤੀਯੋਗਿਤਾ ਕੇ ਵਿਜੇਤਾਓਂ ਕੋ ਪੁਰਸਕ੍ਰਿਤ ਵੀ ਕੀਆ ਗਿਆ, ਜਿਸ ਸੇ ਉਨਕਾ ਉਤਸਾਹ ਔਰ ਵੀ ਬੜਾ। ਇਹ ਆਯੋਜਨ ਪਰਮ ਪੂਜ ਸ਼ਾਸਨ ਪ੍ਰਭਾਵੀ ਕਾ ਸਰਲ ਸਵਭਾਵੀ ਸਾਧਵੀ ਜਸਵੰਤ ਸ਼੍ਰੀ ਜੀ ਮਹਾਰਾਜ ਸਾਹਿਬ ਕੀ ਸ਼ਿਸ਼ਿਆਈ ਸ਼ਾਸਨ ਰਤਨਾ ਸਾਧਵੀ ਸ਼੍ਰੀ ਪ੍ਰਗੁਨਾ ਸ਼੍ਰੀ ਜੀ ਮਸਾ ਅਵਮ ਸ਼੍ਰੀਵਰ ਸੰਚਾਲਿਕਾ ਸਾਧਵੀ ਸ਼੍ਰੀ ਪ੍ਰਿਯ ਧਰਮਾ ਸ਼੍ਰੀ ਜੀ ਕੀ ਨਿਸ਼ਰਾ ਮੇਂ ਸੰਪੰਨ ਹੁਆ। ਇਨ ਸਾਧਵੀਓਂ ਕੇ ਮਾਰਗਦਰਸ਼ਨ ਮੇਂ ਕਾਰਿਕ੍ਰਮ ਔਰ ਵੀ ਵਿਸ਼ੇਸ਼ ਵ ਸਫਲ ਰਹਾ। ਇਸ ਵਿਸ਼ੇਸ਼ ਦਿਨ ਪਰ ਗੋਸ਼ਾਲਾ ਮੇਂ ਚਾਰਾ ਵਿਤਰਨ, ਪਿੰਗਲਵਾੜਾ ਮੇਂ ਦਵਾਈ ਵਿਤਰਨ ਔਰ ਜ਼ਰੂਰਤਮੰਦ ਪਰਿਵਾਰੋਂ ਕੋ ਰਾਸ਼ਨ ਵ ਦਵਾਈ ਵਿਤਰਿਤ ਕੀ ਗਈ। ਇਸ ਕਾਰਿਕ੍ਰਮ ਮੇਂ ਸ਼ਾਮਿਲ ਸਭੀ ਲੋਗੋਂ ਨੇ ਆਚਾਰਿਆ ਸ਼੍ਰੀ ਵਿਜੇ ਨਿਤਿਆਨੰਦ ਸੁਰੀਸ਼ਵਰ ਜੀ ਮਹਾਰਾਜ ਕੇ ਪ੍ਰਤੀ ਆਪਣੀ ਸ਼ਰਧਾ ਔਰ ਪ੍ਰੇਮ ਪ੍ਰਗਟ ਕੀਆ ਔਰ ਉਨਕੇ ਦੀਰਘਾਯੂ ਵ ਸਵਾਸਥਯ ਕੀ ਕਾਮਨਾ ਕੀ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਰਜਨੀਸ਼ ਸ਼ਰਮਾ ਕੀ ਰਿਪੋਰਟ। ਮਨਾਇਆ
कालिका धाम ज्योतिष विद्यालय में ब्रह्म ज्ञान और दुख निवारण चंडी महायज्ञ करवाया गया। इस मौके पर मां महाकाली का दिव्य झूला लगाया गया। इस दौरान दूर दूर से श्रद्धालु पहुंचे और देवी मां की पूजा कर हवन यज्ञ में भाग लिया। इस अवसर पर धाम के संस्थापक प्रसिद्ध ज्योतिषी इंद्रदेव बबलू पंडित ने बताया कि जो श्रद्धालु यहाँ सच्ची श्रद्धा के साथ आता है उसकी हर मनोकामना पूर्ण होती है। इस दौरान इंद्रदेव बबलू पंडित ने आए हुए मेहमानों का स्वागत किया। इस मौके पर धाम के मुख्य सेवादार संजीव शर्मा कुकन, रोहित शर्मा, सुमित बिनी, पंडित संजय, पंडित पंकज, पंडित हरिओम, पंडित सुशील, ज्योतिषी गौरव, देसरा शर्मा, गग्गू के अलावा बड़ी संख्या में माँ भक्तजन उपस्थित रही। जालंधर से हलचल के लिए कैमरामैन सुरेंद्र बाबा की रिपोर्ट। मालक ते घोरा छठ मालक ते घोरा तू क्यों दौड़दा एक रास्ता बंद हुंदा चार रब खोलदा एक रास्ता बंद हुंदा चार रब खोलदा मैले जे लेख तेरे ओ तोरी सकदा है मैले जे लेख तेरे ओ देवी सकदाए ओ खोली सकदाए तेरा चंगा मारा ओ तेरा चंगा मारा ओ तकड़ी विच तोड़दाए एक रास्ता बंद हुंदा चार रब खोलदाए एक रास्ता बंद हुंदा चार रब खोलदाए तू चाहवी सब मेरा पर ओदी मर्जी के सब रिश्ते घर जाने इत सब कुछ भर जीए ओ उठे नहीं रहंदा जिथे तू तोलदाए उठे नहीं रहंदा जिथे तू तोलदाए एक रास्ता बंद हुंदा चार रब खोलदाए एक रास्ता बंद हुंदा चार रब खोलदाए काहे पछतावे ने सब इत्री रह जाना तू ही मुक जावेगा ए सुलझना नहीं ताना छड़ दे इनायत ओए मिट्टी क्यों फोड़दा माँ छिन्नमस्तिका धाम मास्टर तारा सिंह नगर जालंधर में परम पूजनीय माँ जी की अध्यक्षता में सावन झूला उत्सव के तीसरे दिन की शुरुआत हुई। इस मौके पर माँ भक्तों ने बड़ी संख्या में शामिल होकर सावन झूला झूला। इससे पहले परम पूजनीय माँ जी ने उपस्थित माँ भक्तों को आशीर्वाद देते हुए कहा कि सावन में की जाने वाली भक्ति कभी निष्फल नहीं जाती और हमें इन दिनों शिव की कृपा प्राप्त करनी चाहिए। वहीं उन्होंने कहा कि सावन में रोज 21 विल्प पत्रों पर चंदन से ओम नमः शिवाय लिखकर शिवलिंग पर चढ़ाएं। अगर रोज संभव ना हो तो कम से कम प्रत्येक सोमवार ऐसा करें। माँ जी ने कहा कि आस्था की डुबकी में हमें गोते लगाते रहना चाहिए तभी मनुष्य का उद्धार होगा। वहीं उन्होंने श्रद्धालुओं को धर्म भक्ति और आस्था के महत्व पर प्रकाश डालते हुए जीवन को सही दिशा में जीने की प्रेरणा दी। प्रवचन के उपरांत माता जी की आरती की गई। आरती के समापन के बाद भक्तों में प्रसाद का वितरण किया गया। जालंधर से हलचल के लिए कैमरामैन रजनीश शर्मा की रिपोर्ट। Oh, my God.
ਆਧਾਰੀ ਮੰਦਿਰ ਅੱਡਾ ਰਾਏਪੁਰ ਬੁੱਲਾਂ ਪਠਾਨਕੋਟ ਰੋਡ ਜਲੰਧਰ ਵਿੱਚ ਚੌਥਵਾਂ ਵਾਰਸ਼ਿਕ ਸ਼੍ਰੀ ਅਮਰਨਾਥ ਯਾਤਰਾ ਭੰਡਾਰਾ ਜਾਰੀ ਰਿਹਾ, ਜਿਸ ਦੀ ਸ਼ੁਰੂਆਤ ਪੂਰਵ ਪਾਰਸ਼ਦ ਬਾਲ ਕ੍ਰਿਸ਼ਨ ਬਾਲੀ ਔਰ ਅੰਮ੍ਰਿਤਪਾਲ ਸਿੰਘ ਨੇ ਸ਼ਿਰਕਤ ਕਰਕੀ। ਇਸ ਮੌਕੇ ਪਰ ਭਗਵਾਨ ਦਾਸ ਸ਼ਰਮਾ, ਰਾਜਿੰਦਰ ਸ਼ਰਮਾ, ਨਰੇਸ਼ ਸ਼ਰਮਾ, ਅਸ਼ੋਕ ਸ਼ਰਮਾ, ਅਜੇ ਕੁਮਾਰ, ਵਿਜੇ ਕੁਮਾਰ, ਪੁਲਕਿਤ ਕੁਮਾਰ, ਵਿਸ਼ਾਲੀ ਰਾਣੀ, ਨੇਹਾ ਰਾਣੀ, ਇੰਦਰਜੀਤ ਸ਼ਰਮਾ, ਮਿੰਟੂ ਮਹਿਤਾ, ਵਿਜੇ ਮਹਾਜਨ, ਰਾਜੂ ਗੋਲਡੀ, ਜੋਗਿੰਦਰ ਪਾਲ, ਦਰਸ਼ਨ ਸਿੰਘ, ਅਸ਼ਵਨੀ ਸ਼ਰਮਾ, ਰਾਜੀਵ ਸ਼ਰਮਾ, ਸਵਰਨ ਸਿੰਘ ਬੰਗਮ, ਮੋਹਿੰਦਰ ਸਿੰਘ, ਵਿਪਨ ਸ਼ਰਮਾ, ਡਾਕਟਰ ਡੀ ਐੱਸ ਸ਼ਰਮਾ ਸਹਿਤ ਅਨਿਯ ਭਕਤਜਨ ਵੀ ਉਪਸਥਿਤ ਰਹੇ। ਜਲੰਧਰ ਸੇ ਹਲਚਲ ਕੇ ਲਿਏ ਕੈਮਰਾਮੈਨ ਸੁਰੇਂਦਰ ਬਾਵਾ ਕੀ ਰਿਪੋਰਟ। ਭਗਵਾਨ ਦਾਸ ਜੀ ਦੀ ਸਾਰੀ ਕਮੇਟੀ ਪਿਛਲੇ 14 ਸਾਲਾਂ ਤੋਂ ਅਮਰਨਾਥ ਯਾਤਰਾ ਦੇ ਜਿਹੜੇ ਲੋਕ ਜਾਂਦੇ ਆ ਭਾਰਤ ਦੇ, ਉਹਨਾਂ ਲਈ ਇੱਥੇ ਬੜੇ ਵਧੀਆ ਲੰਗਰ ਦਾ ਇੰਤਜ਼ਾਮ ਕੀਤਾ ਹੋਇਆ। ਉਹ ਲੋਕ ਜਿੱਥੇ ਇਸ ਪਵਿੱਤਰ ਥਾਂ 'ਤੇ ਮੱਥਾ ਟੇਕਦੇ ਆ, ਉੱਥੇ ਇੱਥੇ ਆਪਣਾ ਮਗੀ ਲੰਗਰ ਦੇ ਵਿੱਚ ਪ੍ਰਸ਼ਾਦ ਰੂਪੀ ਲੈ ਕੇ ਵੀ ਯਾਤਰਾ 'ਤੇ ਜਾਂਦੇ ਆ। ਜੋ ਯਾਤਰਾ ਸਫਲ ਕਰਕੇ ਵਾਪਸੀ ਆਉਂਦੇ ਆ, ਉਦੋਂ ਵੀ ਇਹ ਜਗ੍ਹਾ 'ਤੇ ਆ ਕੇ ਮੱਥਾ ਟੇਕਦੇ ਆ। ਮੈਨੂੰ ਅੱਜ ਇਹਨਾਂ ਲਈ ਮਿਹਰਬਾਨੀ ਦੇ ਨਾਲ ਇੱਥੇ ਆਉਣ ਦਾ ਮੌਕਾ ਮਿਲਿਆ ਆ ਕਮੇਟੀ ਦਾ, ਅਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਪਾਵਨ ਜਗ੍ਹਾ 'ਤੇ ਬੁਲਾ ਕੇ ਮੈਨੂੰ ਅੱਜ ਮਹਾਰਾਜ ਦੇ ਚਰਨਾਂ 'ਚ ਖੜੇ ਹੋਣ ਦਾ ਮੌਕਾ ਦਿੱਤਾ ਆ। ਮੈਂ ਆਪਣੇ ਵੀਰ ਭਗਵਾਨ ਦਾਸ ਜੀ ਦਾ ਔਰ ਸਾਰੀ ਇਹਨਾਂ ਦੇ ਟਰਾਂਸਪੋਰਟ ਸਾਥੀਆਂ ਦਾ, ਸਾਰਿਆਂ ਦਾ ਹੀ, ਉਹ ਸ਼ੈਲੀ ਜੀ ਖੜੇ ਮੇਰੇ ਵੀਰ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਭੋਲੇ ਨਾਥ। ਅੱਜ ਬੜਾ ਖੁਸ਼ੀ ਦਾ ਦਿਨ ਹੈ। ਹਰ ਸਾਲ ਦੀ ਤਰ੍ਹਾਂ ਸਾਡਾ ਸਲਾਨਾ ਭੰਡਾਰਾ, ਚੌਦਵਾਂ ਭੰਡਾਰਾ ਜੀ ਐਤਕੀ ਸਾਡਾ, 30ਵੇਂ ਦਿਨ 'ਚ ਪ੍ਰਵੇਸ਼ ਕਰ ਗਿਆ ਹੈ, ਜਿਹੜਾ ਹਰ ਸਾਲ ਪਠਾਨਕੋਟ ਰੋਡ 'ਤੇ ਬਾਬਾ ਇਸ਼ਾਧਾਰੀ ਦੇ ਸਥਾਨ 'ਤੇ ਲੱਗਦਾ ਹੈ। ਸ਼ਿਵ ਭਗਤ ਬੜੇ ਉਤਸ਼ਾਹ ਦੇ ਨਾਲ ਆ ਕੇ ਲੰਗਰ ਛੱਕ ਕੇ ਬਾਬੇ ਅਮਰਨਾਥ ਦੀ ਯਾਤਰਾ ਨੂੰ ਜਾਂਦੇ ਨੇ, ਅਤੇ ਜਿਹੜੇ ਵਾਪਸ ਆਉਂਦੇ ਨੇ ਉਹ ਵੀ ਇੱਥੇ ਆ ਕੇ ਲੰਗਰ ਛੱਕ ਕੇ ਆਪਣੇ ਘਰਾਂ ਨੂੰ ਜਾਂਦੇ ਨੇ। ਅੱਜ ਸਾਡੇ ਵਿੱਚ ਮੇਰਾ ਵੀਰ ਬਾਲ ਕ੍ਰਿਸ਼ਨ ਬਾਲੀ ਜੀ ਸਾਡੇ ਵਿੱਚ ਭੋਲੇ ਸ਼ੰਕਰ ਦਾ ਆਸ਼ੀਰਵਾਦ ਲੈਣ ਆਏ ਨੇ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਮੇਰੇ ਵੀਰ ਨੇ, ਸਾਡੇ ਪੰਡਿਤ ਭਰਾ ਨੇ, ਮੈਂ ਇਹਨਾਂ ਦੀ ਬੜੀ ਇੱਜ਼ਤ ਕਰਦਾ। ਸਭ ਤੋਂ ਜ਼ਿਆਦਾ ਮੈਂ
ਜਿਹੜਾ ਇੱਜ਼ਤ ਕਰਦਾ ਉਹ ਆਪਣੇ ਵੱਡੇ ਵੀਰ ਸ਼ੀਤਲ ਬੇਜ ਜੀ ਕਰਦਾ, ਉਹਨਾਂ ਦਾ ਸਾਡੇ ਸਿਰ 'ਤੇ ਬੜਾ ਹੱਥ ਆ। ਆਪਣੇ ਰਿਪੋਰਟਰ ਭੇਜ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੀਆਂ ਖਬਰਾਂ ਪਹੁੰਚਾਉਂਦੇ ਨੇ। ਦੈਨਿਕ ਸਵੇਰਾ ਦੇ ਸੰਪਾਦਕ, ਦੇਵੀ ਤਲਾ ਮੰਦਰ ਦੇ ਪ੍ਰਧਾਨ, ਬੜੀ ਵਧੀਆ ਤਰੀਕੇ ਦੇ ਨਾਲ ਮੰਦਰ ਦਾ ਵੀ ਨਿਰਮਾਣ, ਬਾਕੀ ਕਿਤੇ ਵੀ ਸੰਸਥਾਵਾਂ 'ਤੇ ਲੋੜ ਪਵੇ ਉਹ ਹਰ ਥਾਂ ਪਹੁੰਚਦੇ ਨੇ। ਸਾਡੇ ਉੱਤੇ ਉਹਨਾਂ ਦਾ ਹੱਥ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੈਕਾਰਾ ਸ਼ੇਰਾਂ ਵਾਲੇ ਜੀ ਦਾ। ਗੁੱਗਾ ਪੀਰ ਵੈਲਫੇਅਰ ਸੁਸਾਇਟੀ ਵੱਡਾ ਹੁਸ਼ਿਆਰਪੁਰ ਫਾਟਕ ਜਲੰਧਰ ਕੀ ਔਰ ਸੇ ਹਰ ਵਰਸ਼ ਕੀ ਤਰ੍ਹਾਂ ਇਸ ਵਰਸ਼ ਵੀ ਜ਼ਰੂਰਤਮੰਦ ਲੜਕੀਓ ਕਾ ਚੌਥਵਾਂ ਸਮੂਹਿਕ ਵਿਵਾਹ ਸਮਾਰੋਹ 28 ਅਗਸਤ ਦਿਨ ਬੁੱਧਵਾਰ ਕੋ ਕਰਵਾਇਆ ਜਾ ਰਿਹਾ ਹੈ। ਇਸੀ ਸੰਬੰਧ ਮੇਂ ਸੁਸਾਇਟੀ ਕੇ ਅਧਿਕਸ਼ ਰਾਜਿੰਦਰ ਵਰਮਾ, ਜਨਰਲ ਸੈਕਟਰੀ ਮੱਖਣ ਸਿੰਘ, ਪ੍ਰਧਾਨ ਸੁਨੀਲ ਮਦਾਨ, ਪ੍ਰਸਿੱਧ ਸਮਾਜ ਸੇਵਿਕਾ ਜੋਤੀ ਚੱਡਾ ਕੀ ਨਿਵਾਸ ਸਥਾਨ ਪਰ ਪਹੁੰਚੀ, ਜਹਾਂ ਪਰ ਉਨ੍ਹੋਂਨੇ ਜੋਤੀ ਚੱਡਾ ਕੋ ਇਸ ਵਿਵਾਹ ਸਮਾਰੋਹ ਮੇਂ ਵਿਸ਼ੇਸ਼ ਰੂਪ ਸੇ ਸ਼ਾਮਿਲ ਹੋਣੇ ਕੇ ਲੀਏ ਨਿਮੰਤਰਣ ਪੱਤਰ ਪ੍ਰਦਾਨ ਕੀਆ। ਇਸ ਮੌਕੇ ਪਰ ਜੋਤੀ ਚੱਡਾ ਨੇ ਕਮੇਟੀ ਸਦੱਸਿਓ ਕੋ ਉਨਕੇ ਇਸ ਨੇਕ ਕਾਰਜ ਮੇਂ ਹਰ ਸੰਭਵ ਮਦਦ ਕਰਨੇ ਕਾ ਆਸ਼ਵਾਸਨ ਵੀ ਦਿਆ। ਜਲੰਧਰ ਸੇ ਹਲਚਲ ਕੇ ਲੀਏ ਕੈਮਰਾਮੈਨ ਸੁਰੇਂਦਰ ਬਾਵਾ ਕੀ ਰਿਪੋਰਟ। ਗੁੱਗਾ ਪੀਰ ਵੈਲਫੇਅਰ ਸੁਸਾਇਟੀ ਵੱਲੋਂ ਜੋ ਹਰ ਸਾਲ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕਰਵਾਏ ਜਾਂਦੇ ਹਨ, ਉਸ ਸੰਬੰਧ ਦੇ ਵਿੱਚ ਇਸ ਵਾਰ 28 ਅਗਸਤ ਦਿਨ ਬੁੱਧਵਾਰ ਨੂੰ ਇਹ ਵਿਆਹ ਹੋ ਰਹੇ ਹਨ, ਜਿਨ੍ਹਾਂ ਦਾ ਅਸੀਂ ਨਿਮੰਤਰ ਕਾਰਡ ਸਾਰੇ ਸ਼ਹਿਰ ਦੇ ਵਿੱਚ ਜਿੰਨੇ ਵੀ ਮੇਨ ਮੋਹਤਬਰ ਲੋਕ ਨੇ, ਜਿਵੇਂ ਅੱਜ ਅਸੀਂ ਪਹਿਲਾ ਵਾਰ ਅੱਜ ਜੋਤੀ ਚੱਡਾ ਮੈਡਮ ਜਿਹੜੇ ਸੋਸ਼ਲ ਵਰਕਰ ਨੇ ਉਹਨਾਂ ਦੇ ਗ੍ਰਹਿ ਵਿਖੇ ਆਏ ਹਾਂ, ਉਹਨਾਂ ਨੂੰ ਅਸੀਂ ਆਮੰਤ੍ਰਿਤ ਕੀਤਾ ਹੈ ਔਰ ਅੱਗੇ ਵੀ ਸਾਡੇ ਨਾਲ ਇਹ ਪੂਰਾ ਸਹਿਯੋਗ ਕਰਦੇ ਹਨ, ਉਮੀਦ ਕਰਦੇ ਹਾਂ ਔਰ ਇਸ ਵਾਰ ਵੀ ਸਾਡੇ ਨਾਲ ਵੱਧ ਚੜ੍ਹ ਕੇ ਇਸ ਵਿਵਾਹਾਂ ਦੇ ਵਿੱਚ ਸਹਿਯੋਗ ਕਰਨਗੇ। ਹਰ ਵਰਸ਼ ਦੀ ਤਰ੍ਹਾਂ ਇਸ ਵਰਸ਼ ਵੀ ਗੁੱਗਾ ਪੀਰ ਵੈਲਫੇਅਰ ਸੁਸਾਇਟੀ ਵੱਲੋਂ ਜ਼ਰੂਰਤਮੰਦ ਲੜਕੇ ਲੜਕੀਆਂ ਦੇ ਵਿਵਾਹ ਦੇ ਆਯੋਜਨ ਦਾ ਨਿਮੰਤਰਣ ਲਈ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅਤੇ ਨਾਲ ਹੀ ਇਸ ਦੇ ਨਾਲ ਮੈਂ ਇਹ ਕਹਿਣਾ ਚਾਹਾਂਗਾ ਕਿ ਸਾਰੇ ਜਿੰਨੇ ਵੀ ਜਲੰਧਰ ਵਾਸੀ ਔਰ ਦੇਸ਼ ਵਾਸੀ ਨੇ, ਆਪ ਆ ਕੇ ਜ਼ਰੂਰਤਮੰਦ ਲੜਕੀ ਲੜਕੀਆਂ ਨੂੰ ਆਪਣਾ ਆਸ਼ੀਰਵਾਦ ਦੇਣ ਔਰ ਇਸ ਦੇ ਨਾਲ ਹੀ ਜੋ ਸੱਜਣ ਸਹਿਯੋਗ ਆਪਣਾ ਜ਼ਰੂਰਤਮੰਦ ਲੜਕੇ ਲੜਕੀਆਂ ਨੂੰ ਵਿਵਾਹ 'ਚ ਪਾਉਣਾ ਚਾਹੁੰਦੇ ਨੇ, ਉਹ ਓਮ ਨਮਾ ਸ਼ਿਵਾਏ ਗਾਰਮੈਂਟਸ ਅੱਡਾ ਹੁਸ਼ਿਆਰਪੁਰ ਚੌਂਕ ਦੇ ਵਿੱਚ ਆ ਕੇ ਆਪਣਾ ਸਹਿਯੋਗ ਦੇਣ। ਜੈ ਗੁੱਗਾ ਪੀਰ ਜੀ ਦੀ। ਸਿੱਧ ਸ਼ਕਤੀਪੀਠ ਸ਼੍ਰੀ ਦੇਵੀ ਤਲਾਬ ਮੰਦਿਰ ਕੇ ਪਾਵਨ ਦਰਬਾਰ ਮੇਂ ਸਪਤਾਹਿਕ ਭਜਨ ਸੰਧਿਆ ਕਾ ਆਯੋਜਨ ਕੀਆ ਗਿਆ, ਜਿਸ ਮੇਂ ਬਾਲ ਵ ਯੁਵਾ ਗਾਇਕੋਂ ਨੇ ਮਾਂ ਭਗਵਤੀ ਕੀ ਮਹਿਮਾ ਕਾ ਗੁਣਗਾਨ ਕਰ ਉਪਸਥਿਤ ਭਕਤੋਂ ਕੋ ਝੂਮਨੇ ਪਰ ਵਿਵਸ਼ ਕਰ ਦਿਆ। ਇਸ ਮੌਕੇ ਪਰ ਗਾਇਕ ਵਿਜੇ ਕੌੜਾ ਨੇ ਗਣੇਸ਼ ਵੰਦਨਾ ਕੋ ਗਾ ਕਰ ਇਸ ਭਜਨ ਸੰਧਿਆ ਕੀ ਸ਼ੁਰੂਆਤ ਕੀ, ਜਿਸ ਕੇ ਬਾਅਦ ਵੀਨੂ ਸਹਿਗਲ, ਗੋਪਾਲ ਪਾਂਡੇ, ਬਿਨੀ ਸਵਰੀਆ, ਚੰਦਰ ਕਨਹੱਈਆ, ਡੋਲੀ, ਰਜੇਸ਼ ਸ਼ਰਮਾ ਔਰ ਮੀਨਾਕਸ਼ੀ ਨੇ ਮਾਂ ਭਗਵਤੀ ਕੀ ਮਹਿਮਾ ਕਾ ਗੁਣਗਾਨ ਕਰ ਉਪਸਥਿਤ ਭਕਤੋਂ ਕੋ ਮੰਤਰ ਮੁਗਧ ਕੀਆ। ਇਸ ਦੌਰਾਨ ਕੋਸ਼ਾ ਅਧਿਕਸ਼ ਪਵਿੰਦਰ ਬਹਿਲ, ਮੰਚ ਸੰਚਾਲਕ ਬਲਦੀਪ ਆਨੰਦ ਔਰ ਰਮਨ ਸ਼ਰਮਾ ਨੇ ਆਈ ਹੋਈ ਭਜਨ ਮੰਡਲੀਓਂ ਕੋ ਮਾਂ ਕੀ ਚੁੰਡਰੀ ਦੇ ਕਰ ਸਨਮਾਨਿਤ ਕੀਆ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਦੇਸ਼ ਭਗਤ ਕੀ ਰਿਪੋਰਟ। ਪਾਰੂ ਪਾਰੂ ਓ ਭਵ ਸਾਗਰ ਸੇ ਪਾਰੂ।
जालंधर सेंट्रल क्षेत्र से विधायक रहे राजेंद्र बेरी को गहरा सदमा लगा है। आज यानी 24 जुलाई को लंबी बीमारी से जूझ रही उनकी मां कौशल्या देवी का निधन हो गया। कांग्रेस के मौजूदा शहरी अध्यक्ष राजेंद्र बेरी की मां का निधन उनके घर में ही हुआ। बेरी की मां कौशल्या देवी का लंबे समय से इलाज चल रहा था। कौशल्या देवी की अचानक निधन से पूरे परिवार में शोक की लहर है। राजेंद्र बेरी का कांग्रेस के वरिष्ठ नेता हैं और कांग्रेस के बड़े नेतृत्व से उनकी नज़दीकी है। कौशल्या देवी के निधन से कांग्रेस नेताओं में शोक की लहर है। कल यानी गुरुवार को सुबह 10 बजे उनका अंतिम संस्कार किशनपुरा स्थित शमशान घाट में किया जाएगा। और अब अंत में हलचल की गतिविधियों पर एक नज़र फिर से। राष्ट्रीय राजमार्ग पर चंडियाला गुरु के नजदीक एक ट्रैक्टर ट्राली और मोटरसाइकिल के बीच हुई भीषण टक्कर, एक की मौत एक गंभीर घायल। फिरोजपुर पुलिस ने लूटपाट करने वाले गिरोह के 11 सदस्यों को किया काबू। एक पिस्तौल, 12 मोटरसाइकिल, 2 एक्टिवा, 23 मोबाइल, 23,000 हथियार और 10,000 रुपयों की नकदी की बरामद। फिरोजपुर पुलिस ने 2 नशा तस्करों को किया काबू। 148 ग्राम हेरोइन की बरामद। इसके साथ ही अब तक की गतिविधियां समाप्त होती हैं और ताजा जानकारी के लिए देखते रहिए हलचल।